ਪਹਿਣੇ ਗੱਲ ਸੁਣਿਓ ਬਾਹ ਫੜ ਲਓ ਤੂੰ ਭੈਣੇ ਗੱਲ ਤਾਂ ਸੁਣੋ ਰੋਕ ਲਓ ਵੀਰੇ ਰੋਕ ਲਓ ਵੀਰੇ ਗੱਡੀ ਕੋਲ ਗੱਡੀ ਬ੍ਰਦਰ ਨੂੰ ਬੁਲਾਇਆ ਆਲੇ ਦੁਆਲੇ ਖੜ ਜਾਓ ਆਲੇ ਦੁਆਲੇ ਖੜ ਜਾਓ ਭੈਣੇ ਮੇਰੀ ਗੱਲ ਤਾਂ ਸੁਣੋ दूसरी गल जे बहुत डिस्टेंस होगा तो मैं ना होगी बीमारी होगी रोटी दवाई जो रोटी लड़ गया की होगा सही गल ऐदा वा फिर इंसल्ट इंसल्ट नहीं की ਅੰਮ੍ਰਿਤਸਰ ਦੀ ਇਨਸਲਟ ਜੀ ਕੀਤੀ ਉਧਰ ਦੀ ਇਨਸਲਟ ਜੀ ਕੀਤੀ ਤੇ ਫਿਰ ਮੈਂ ਇੱਥੇ ਦੀ ਇਨਸਲਟ ਕੀਤੀ ਆ ਨਹੀਂ ਕੀਤੀ ਭੈਣ ਤੇ ਫਿਰ ਜੇ ਮੇਰੀ ਕੋਈ ਇਨਸਲਟ ਕਰੂਗਾ ਇਹਨਾਂ ਗੈਦਰਿੰਗ ਕਰੂਗਾ ਨਹੀਂ ਕਰੂਗਾ ਨਹੀਂ ਕਰੂਗਾ ਭੈਣ ਦੀ ਮਦਦ ਲਵਾਂ ਨਹੀਂ ਕਰੂਗਾ ਨਹੀਂ ਕਰੂਗਾ ਭੈਣ ਕੋਈ ਨਹੀਂ ਕਰੂਗਾ ਭੈਣ ਤਾਂ ਇੱਕ ਮਿੰਟ ਗੱਲ ਤਾਂ ਸੁਣੋ ਭੈਣ ਆਵਾਜ਼ ਨਹੀਂ ਡੱਟ ਗਈ ਮੇ ਡਿਸਟਰਬ ਭੈਣ ਮੈਂ ਤੁਹਾਡਾ ਭਰਾ ਮੈਂ ਤੁਹਾਡਾ ਭਰਾ ਭਰਾ ਭੈਣ ਵਾਲੀ ਮਦਦ ਕਰਦੇ ਹੁੰਦੇ ਨੇ ਭਰਾ ਭਰਾ ਮੇਰੀ ਗੱਲ ਛੱਡ ਕੇ ਜਾਵਾਂਗੇ ਭਰਾ ਨਾ ਭੈਣਾਂ ਦੀ ਮਦਦ ਕਰਦੇ ਹੁੰਦੇ ਨੇ ਭੈਣ ਮੇਰੀਏ ਕਰਦੇ ਨਹੀਂ ਚੰਗਾ ਦੱਸੋ ਤੁਸੀਂ ਪੜ੍ਹੇ ਨਹੀਂ बहुत शुक्राना जी बहुत शुक्राना जी बिलकुल जी बिलकुल बिलकुल जी बिलकुल ने जी बेबे जी ਇਹ ਮਾਤਾ ਜੀ ਦੀ ਆਪਾਂ ਨੂੰ ਮਿਲੇ ਸੀਗੇ ਜਿੱਤਵਾਲ ਰੋਡ ਤੋਂ ਸਰਦੀਆਂ ਚ ਪਿਛਲੀਆਂ ਸਰਦੀਆਂ ਇਹਨਾਂ ਦਾ ਬੇਟਾ ਇਹਨਾਂ ਨੂੰ ਕਿਰਾਏ ਦੇ ਘਰ ਚ ਰਹਿੰਦੇ ਸੀਗੇ ਇਹ ਅੱਛਾ ਜੀ ਤੇ ਆਪ ਛੱਡ ਕੇ ਕਿਤੇ ਹੋਰ ਚਲਾ ਗਿਆ ਤੇ ਮਾਤਾ ਨੂੰ ਉੱਥੇ ਛੱਡ ਗਿਆ ਅੱਛਾ ਠੀਕ ਹੈ ਜੀ ਮਤਲਬ ਮਾਤਾ ਤੁਰਦੀ ਤੁਰਦੀ ਜਿੱਤਵਾਲ ਪਹੁੰਚ ਗਈ ਤੇ ਉਹ ਪਿੰਡ ਵਾਲੇ ਨੇ ਇਹਨੂੰ ਬਿਸਤਰਾ ਬਿਸਤਰਾ ਦਿੱਤਾ ਇੱਕ ਦਿਨ ਠੀਕ ਹੈ ਫਿਰ ਉਹਨਾਂ ਨੇ ਆਪਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਠੀਕ ਹੋ ਜੀ ਠੀਕ ਹੋ ਤੁਸੀਂ ਚੜ੍ਹਦੀ ਕਲਾ ਕੇ ਚੜ੍ਹਦੀ ਕਲਾ ਹੈ ਨਾ ਜਾਨ ਕੀ ਉਹ ਭੈਣ ਨੂੰ ਕੀ ਪ੍ਰੋਬਲਮ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੋ ਭੈਣੇ ਉਹ ਠੀਕ ਨਹੀਂ ਸਿੱਧਾ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਅੱਛਾ ਤੁਸੀਂ ਫਿਰ ਉਹ ਐਂਟਰੀ ਕਰਦੇ ਹੋ ਆਏ ਦੀ ਜੀ ਠੀਕ ਹੈ ਠੀਕ ਹੈ ਜੀ ਅੱਛਾ ਠੀਕ ਹੈ ਜੀ ਠੀਕ ਹੈ ਜੀ ਓਕੇ ਜੀ ਠੀਕ ਹੈ ਜੀ ਠੀਕ ਹੈ ਉਹ ਗੱਲ ਵੱਖਰੀ ਹੈ ਵੀ ਥੱਲੇ ਮਤਲਬ ਸਰੀਰ ਦੇ ਪੱਖ ਤੇ ਕਮਜ਼ੋਰ ਆ ਪਰ ਮੈਂ ਬਹੁਤ ਸਟਰੋਂਗ ਹੈ ਠੀਕ ਹੈ ਭੈਣੇ ਠੀਕ ਹੈ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੋ ਜੀ ਤੁਸੀਂ ਇਹ ਸ਼ੀਲਾ ਜੀ ਨੂੰ ਭਾਵ ਕਰਤਾ ਲਿਆਂਦਾ ਸੀ ਮਹਾਰਾਜ ਚੜ੍ਹਦੀ ਕਲਾ ਉਹ ਭੈਣ ਦਾ ਤੇਰਾ ਭੈਣ ਕੀ ਨਾਮ ਆ ਕਾਜਲ ਹੈ ਭੈਣੇ ਕੀ ਨਾਮ ਆ ਤੇਰਾ ਬਾਜੀ ਮਹਾਰਾਜ ਅੱਛਾ ਠੀਕ ਹੈ ਜੀ ਉਹ ਛੱਡ ਕੇ ਗਿਆ ਸੀ ਹਾਂਜੀ ਠੀਕ ਹੈ ਜੀ ਠੀਕ ਹੈ ਠੀਕ ਹੈ ਜੀ ਮਾਡਲ ਟਾਊਨ ਤੋਂ ਮਤਲਬ ਠੀਕ ਹੈ ਜੀ ਠੀਕ ਹੈ ਇਹ ਜਿਹੜਾ ਰਿਕਸ਼ੇ ਵਾਲੀ ਨਹੀਂ ਸੀ ਕੁੜੀ ਇੱਕ ਸ਼ਾਇਦ ਵੀਡੀਓ ਦੇਖੀ ਹੋਣੀ ਹੈ ਅੱਛਾ ਜੀ ਮਤਲਬ ਰਿਕਸ਼ੇ ਵਾਲਾ ਹਮਲਟ ਕਰਦਾ ਸੀ ਨਾ ਕਾਫੀ ਅੱਛਾ ਜੀ ਪਹਿਣੇ ਤੁਹਾਡਾ ਕੀ ਨਾਮ ਆ ਕਾਜਲ ਕਾਜਲ ਵਾਕਈ ਕਾਜਲ ਵਰਗੀ ਆ ਮੇਰੀ ਭੈਣ ਤਾਂ ਹੈ ਰੋਜ਼ ਇਹਨੇ ਗੱਲ ਕਰਨੀ ਹੁੰਦੀ ਉਹਦੇ ਨਾਲ ਅੱਛਾ ਠੀਕ ਹੈ ਜੀ ਠੀਕ ਹੈ ਜੀ ਲੁਧਿਆਣੇ ਤੋਂ ਨਾ ਹੰਬੜਾ ਰੋਡ ਦੇ ਉੱਪਰ ਮਾਮਾ ਦਾ ਆਸ਼ਰਮ ਆ ਜੀ ਡਾਕਟਰ ਸਿੱਧੂ ਜੀ ਸਾਡੇ ਭੈਣ ਨੇ ਅਸੀਂ ਇੱਥੇ ਆਏ ਵੀ ਅੱਜ ਤੁਸੀਂ ਸਾਰੇ ਦੇਖ ਰਹੇ ਹੋ ਮਾਮਾ ਦਾ ਆਸ਼ਰਮ ਜੀ ਅਗਰ ਦੁਖੀ ਇਨਸਾਨ ਨੂੰ ਦੇਖ ਕੇ ਤੈਨੂੰ ਵੀ ਦਰਦ ਹੁੰਦਾ ਹੈ ਤਾਂ ਸਮਝ ਲੈ ਰੱਬ ਨੇ ਤੈਨੂੰ ਇਨਸਾਨ ਬਣਾ ਕੇ ਗਲਤੀ ਨਹੀਂ ਕੀਤੀ ਅਗਰ ਤੁਹਾਨੂੰ ਦਰਦ ਨਹੀਂ ਹੁੰਦਾ ਤਾਂ ਤੁਸੀਂ ਇਸ ਚੀਜ਼ ਨੂੰ ਸੋਚੋ ਵੀ ਜੇ ਤੁਹਾਨੂੰ ਕਿਸੇ ਇਨਸਾਨ ਨੂੰ ਦਰਦ ਦੇ ਵਿੱਚ ਦੇਖਦੇ ਤੁਹਾਨੂੰ ਦਰਦ ਨਹੀਂ ਹੋ ਰਿਹਾ ਤਾਂ ਤੁਸੀਂ ਸੋਚੋ ਵੀ ਤੁਸੀਂ ਕੌਣ ਹੋ
जे थोड़े सीने च दर्द हो रहा इन्हें मामा नू देख के जी जी बिलकुल बिलकुल भैने जो पटियाले तो लिया भैन अच्छा ओ बा जी बा मेरी भैन भैने मैनु पछाण लिया तुसी की नाम है भैने मेरा ਨਾਮ ਦਾ ਤਾਂ ਪਤਾ ਨਹੀਂ ਬਟ ਤੁਸੀਂ ਲਚਕਾਨੀ ਤੋਂ ਤੁਸੀਂ ਲੈ ਕੇ ਗਏ ਸੀ ਤਰਨ ਤਾਰਨ ਤੋਂ ਮੈਂ ਫੂਡ ਖਾ ਕੇ ਆ ਰਹੀ ਸੀ ਗੋਲਵਾੜ ਗੁਰਦੁਆਰੇ ਅੱਛਾ ਜੀ ਤੇ ਰਸਤੇ ਵਿੱਚ ਕੁਛ ਮੈਂ ਤੁਹਾਨੂੰ ਕਹਿੰਦਾ ਸਤਵੀਰ ਆਏਗਾ ਹਾਂਜੀ ਸਤਵੀਰ ਵੀਰ ਇਹਨਾਂ ਕੋਲੇ ਆ ਹਾਂਜੀ ਹੈਨਾ ਪਤਾ ਨਾ ਹਾਂਜੀ ਆਪਾਂ ਤਾਂ ਤੁਹਾਨੂੰ ਲਚਕਾਨੀ ਤੋਂ ਲੈ ਕੇ ਆਪਾਂ ਪਹਿਲਾਂ ਲਚਕਾਨੀ ਗਏ ਸੀ ਨਾ ਫਿਰ ਤੁਹਾਨੂੰ ਭੈਣ ਹਾਂਜੀ ਠੀਕ ਹੈ ਜੀ ਤੇ ਤੁਸੀਂ ਪਲੀਜ਼ ਸੁਖਬੀਰ ਨੂੰ ਤਾਂ ਮੈਨੂੰ ਘਰ ਪਹੁੰਚਾ ਦਿਓ ਬੜੇ ਦਿਨ ਹੋ ਗਏ ਆ ਮੈਡੀਸਨ ਵੀ ਚੱਲ ਰਹੀ ਹੈ ਇੱਥੇ ਜੀ ਬਿਲਕੁਲ ਪਰ ਜਿਹੜੀ ਮੇਰੀ ਮਤਲਬ ਉਸ ਦਿਨ ਮੈਨੂੰ ਨਾ ਹੁੰਡਾਈ ਵਿੱਚ ਜੌਬ ਮਿਲੀ ਸੀਗੀ ਜੀ ਤੇ ਉਹ ਜਿਹੜੀ ਜੌਬ ਆ ਉੱਥੇ ਰੁਕੀ ਹੋਈ ਹੈ ਜੀ ਸਰ ਜੀ ਤਨੇ ਕੰਟੀਨਿਊ ਕਰਨੀ ਹੈ ਠੀਕ ਹੈ ਜੀ ਉਹ ਕੰਟੀਨਿਊ ਕਰਨੀ ਹੈ ਨਾਲੇ ਮੈਂ ਡਿਵੈਲਪਮੈਂਟ ਦਾ ਕੰਮ ਕਰਨੀ ਹੈ ਉੱਥੇ ਇੱਕ ਤਾਂ ਬ੍ਰੈਡ ਡਿਵੈਲਪਮੈਂਟ ਜੀ ਤੇ ਇੱਕ ਇੰਟਰਨੈਟ ਡਿਵੈਲਪਮੈਂਟ ਠੀਕ ਹੈ ਭੈਣੇ ਉਹ ਚੀਜ਼ ਆਪਾਂ ਪ੍ਰੋਵਾਈਡ ਕਰਾ ਦਿਆਂਗੇ ਉੱਥੇ ਕਿਉਂਕਿ ਮੇਰਾ ਨਾ ਲੈਪਟਾਪ ਖਰਾਬ ਹੋ ਗਿਆ ਜੀ ਦੋ ਮੋਬਾਈਲ ਖਰਾਬ ਹੋ ਗਏ ਕਾਫੀ ਸਾਲਾਂ ਤੋਂ ਹੈ ਨਹੀਂ ਸੀ ਲੈਕਸਿਟੀ ਵੀ ਚਲੀ ਗਈ ਸੀਗੀ ਤੇ ਕਾਫੀ ਪ੍ਰੋਬਲਮ ਹੋ ਗਈ ਪੇਰੈਂਟਸ ਥੋੜੇ ਜਿਹੇ ਖੋ ਗਏ ਆ ਠੀਕ ਹੈ ਭੈਣੇ ਉਹ ਅੰਮ੍ਰਿਤਸਰ ਆ ਕਿਤੇ ਭੈਣੇ ਤੁਹਾਡੇ ਮੰਮੀ ਡੈਡੀ ਉਹ ਕੰਮ ਕੀ ਕਰਦੇ ਹੁੰਦੇ ਸੀ ਜੀ ਸਾਡੇ ਦੋ ਕਾਰਖਾਨੇ ਸੀ ਕੀ ਕਾਰਖਾਨਾ ਸੀ ਭੈਣੇ ਇੱਕ ਕੈਰੋਸਿਨ ਆਇਲ ਪੰਪ ਤੇ ਇੱਕ ਇਸ ਤਰ੍ਹਾਂ ਪਿੱਕਾ ਤੇ ਹੋਰ ਪਿੰਜਰੇ ਜਾਂ ਹੋਰ ਸਮਾਨ ਬਹੁਤ ਉਹ ਅੰਮ੍ਰਿਤਸਰ ਦੇ ਵਿੱਚ ਸੀ ਹੈ ਨਾ ਜੀ ਤਰਨ ਤਾਰਨ ਵੀ ਇੱਕ ਹੈਗਾ ਸੀ ਤਰਨ ਤਾਰਨ ਬੰਦ ਕਰਕੇ ਅੰਮ੍ਰਿਤਸਰ ਵੀ ਸੀ ਅੰਮ੍ਰਿਤਸਰ ਵੀ ਤੁਸੀਂ ਦੇਖੋ ਸੰਗਤ ਜੀ ਇਹਨਾਂ ਦੇ ਦੋ ਕਾਰਖਾਨੇ ਸੀਗੇ ਜੀ ਇਹ ਭੈਣ ਉਹ ਆ ਜਿਹੜੀ ਆਪਾਂ ਤਰਨ ਤਾਰਨ ਸਾਹਿਬ ਤੋਂ ਲਿਆਏ ਤੇ ਇਹਨਾਂ ਦਾ ਬ੍ਰਦਰ ਆਪਣੇ ਕੋਲ ਆ ਜੀ ਸੁਖਵੀਰ ਸਿੰਘ ਅਸੀਂ ਕਿੱਥੋਂ ਤੋਂ ਨਿਕਲੇ ਦਵਾਈ ਲੈਣ ਜੀ ਇਹੀ ਕਿਹਾ ਸੀ ਦਵਾਈ ਲੈ ਹਾਂਜੀ ਹਾਂਜੀ ਮੈਂ ਕਿਹਾ ਕੋਈ ਲਾਗੇ ਚਾਗੇ ਦਾ ਦੁਕਾਨ ਤੋਂ ਲੈ ਦੇਣਗੇ ਜੀ ਪਰ ਜਦੋਂ ਲਾਗੇ ਨਹੀਂ ਭੈਣੇ ਪਤਾ ਕੀ ਆ ਜੀ ਤੁਸੀਂ ਤਾਂ ਪੜ੍ਹੇ ਲਿਖੇ ਹੋ ਦੇਖੋ ਤੁਹਾਡਾ ਉਰੇ ਹੋ ਰਿਹਾ ਇਲਾਜ ਤੂੰ ਖੁਸ਼ ਆ ਖੁਸ਼ ਤੇ ਹੈਗੀ ਆ ਪਰ ਘਰ ਬਹੁਤ ਯਾਦ ਕਰਦੀ ਜੀ ਉਹ ਤਾਂ ਠੀਕ ਆ ਪਰ ਮੈਂ ਤੈਨੂੰ ਸਹੀ ਗਾਈਡ ਕੀਤਾ ਸਹੀ ਟ੍ਰੀਟ ਕੀਤਾ ਕੁਛ ਕਹਿੰਦੇ ਕਿ MLA ਸਰ ਨੂੰ ਪੁੱਛ ਲੈਣੇ ਆ ਕਿ ਘਰ ਚਲੇ ਜਾਣ ਜੀ ਬਿਲਕੁਲ ਕੋਈ ਕਹਿੰਦੇ ਆ ਕਿ ਸਰਪੰਚ ਨੂੰ ਸਰ ਨੂੰ ਪੁੱਛ ਲੈਣੇ ਆ ਜੀ ਬਿਲਕੁਲ ਜਾਂ MC ਜਿਹੜੇ ਏਰੀਆ ਦੇ ਹੈਗੇ ਠੀਕ ਆ ਹੁਣ ਆਪਾਂ ਭੇਜ ਦੇਣ ਘਰੇ ਠੀਕ ਹੈ ਨਾ ਰਿਕੁਐਸਟ ਹਾਂ ਮੇਰੀ ਰਿਕੁਐਸਟ ਵਾਲੀ ਕੋਈ ਗੱਲ ਨਹੀਂ ਰਾਜੇ ਹੁਣ ਤੂੰ ਠੀਕ ਸਾਡੇ ਕੋਲੇ ਵੀ ਇਦਾਂ ਹੀ ਇਹਨਾਂ ਦਾ ਜਿਹੜਾ ਬ੍ਰਦਰ ਆ ਜੀ ਭੈਣੇ ਉਹ ਵੀ ਬਸ ਇਦਾਂ ਹੀ ਉਹ ਮੈਂ ਜੀ ਕਿਤੇ ਇੱਕ ਮਿੰਟ ਭੈਣੇ ਇੱਕ ਮਿੰਟ ਜੀ ਕੋਈ ਗੱਲ ਨਹੀਂ ਇੱਕ ਇਹਨਾਂ ਦੇ ਬ੍ਰਦਰ ਨੂੰ ਭੈਣੇ ਮੈਂ ਇਹ ਕਹਤਾ ਵੀ ਕੱਲ ਨੂੰ ਐਂਬੂਲੈਂਸ ਆ ਜੂਗੀ ਤੈਨੂੰ ਕੱਲ ਨੂੰ ਭੇਜ ਦੇਣਾ ਅੱਛਾ ਭੈਣੇ ਤੁਸੀਂ ਸੱਚ ਜਾਣੇ ਹੋ ਜਦੋਂ ਕੱਲ ਨੂੰ ਉਹਨੇ ਮੈਨੂੰ ਦੇਖਿਆ ਨਾ ਬਸ ਤੁਸੀਂ ਲਾ ਲਓ ਇੰਨਾ ਛਾਲ ਮਾਰ ਕੇ ਉੱਠਿਆ ਵੀ ਅੱਜ ਮੇਰੀ ਵਾਰੀ ਆ ਘਰੇ ਜਾਣ ਦੀ ਅਸਲ ਘਰ ਚੀਜ਼ ਐਸੀ ਆ ਜੀ ਹੁਣ ਦੇਖੋ ਅਸੀਂ ਜਲੰਧਰ ਤੱਕ ਜਾ ਕੇ ਆਏ ਆ ਹਾਂਜੀ ਸਾਡੇ ਕੋਈ ਲੜਕੀ ਹੋਰ ਆਈ ਹੈ 14 ਸਾਲ ਦੀ ਹੈ ਜੀ ਉਹ ਵੀ ਡਿਪਰੈਸ਼ਨ ਦਾ ਸ਼ਿਕਾਰ ਹੈ ਤੇ ਉਹ ਨਾ ਪੜ੍ਹਨਾ ਚਾਹੁੰਦੀ ਹੈ ਤੇ ਹੁਣ 2-3 ਦਿਨ ਤੋਂ ਇਹ ਉਹਨੂੰ ਪੜਾਉਂਦੀ ਹੈ ਅੱਛਾ ਜੀ ਜਿਹੜੇ ਨਾ ਤੁਹਾਨੂੰ ਮੋਬਾਈਲ ਚ ਦੇਖ ਰਹੇ ਨੇ ਉਹ ਸਾਰੇ ਇੰਗਲਿਸ਼ ਸਮਝਦੇ ਨੇ ਪੰਜਾਬੀ ਨੀ ਸਮਝਦੇ ਮੇਰੀ BSc ਮੈਡੀਕਲ MSc ਇਨਵਾਇਰਮੈਂਟਲ ਸਾਇੰਸਿਸ ਇਸ ਲੀਡਰ ਆਡੀਟਰ ਦੇ ਕੋਰਸ ਕੀਤੇ ਹੁਣ ਜਿਹੜੀ MSc ਆਨਰਸ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਅਤੇ ਜਿਹੜੀ ਇਸ ਤੋਂ ਇਲਾਵਾ ਮੈਂ ਕੁਆਲੀਫਾਈ ਕਰ ਗਈ DNV ਦੇ ਉਹਦੇ ਵਿੱਚ ਮੈਂ ਦੋ ਲੀਡ ਆਡੀਟਰ ਦਾ ਕੋਰਸ ਕੀਤਾ ਹੋਇਆ ISO ਦੇ ਇੱਕ ਤਾਂ ਕੁਆਲਿਟੀ ਇੱਕ ਇਨਵਾਇਰਮੈਂਟ ਅਤੇ ਇੱਕ ਇੰਟਰ ਕੁਆਲਿਟੀ 'ਤੇ ਕੀਤਾ ਹੈ ਸੁਖਬੀਰ ਤਾਂ ਅੰਡਰ ਸਕੂਲ ਹੀ ਹੈ ਕਿਉਂਕਿ ਉਹਦੀ ਹਾਲਤ ਖਰਾਬ ਹੋ ਗਈ ਉਹਦੀ ਸਿਹਤ ਖਰਾਬ ਰਹਿਣ ਲੱਗ ਗਈ ਕੁਛ ਲੋਕ ਉਹਨੂੰ ਪਰੇਸ਼ਾਨ ਕਰਨ ਲੱਗ ਗਏ ਮੇ ਬੀ ਤਾਂ ਰੀਜ਼ਨ ਘਰ ਦੱਸ ਨਹੀਂ ਸਕਿਆ ਤਿੰਨ ਭੈਣ ਉਹ ਦੁਕਾਨ ਹੈ ਕਰਿਆਨੇ ਦੀ ਜਨਰਲ ਸਟੋਰ ਮਤਲਬ ਘੱਟ ਬੋਲਦਾ ਉਹ ਪਤਾ ਨਹੀਂ ਉਹਨਾਂ ਦੇ ਘਰ ਜਿਹੜੇ ਉਹਨਾਂ ਦੇ ਮਿਸਿਜ ਆ ਉਹਨਾਂ ਨੇ 2 ਵਾਰੀ ਮੈਸੇਜ ਭੇਜਿਆ ਸੀਗਾ ਕਿ ਨਹੀਂ ਵਰਤਣਾ ਪੇਰੈਂਟਸ ਦੇ ਜਾਣ ਤੋਂ ਬਾਅਦ ਅੱਛਾ
ਤੇ ਉਹ ਫਿਰ ਨਹੀਂ ਵਰ ਸਕਦੀ। ਤੁਸੀਂ ਦੇਖੋ ਪਹਿਲਾਂ ਇਦਾਂ ਦੀ ਨਾਰਮਲ ਗੱਲਾਂ ਕਰਦੀ ਸੀ। ਨਹੀਂ ਨਹੀਂ ਬਹੁਤ ਠੀਕ ਹੈ ਜੀ ਭੈਣੇ, ਹੁਣ ਤਾਂ ਬਹੁਤ ਠੀਕ ਹੈ। ਮੇਰੀ ਭੈਣ ਭੈਣ ਨੇ ਮੈਨੂੰ ਵੀ ਪਛਾਣ ਲਿਆ। ਭੈਣੇ ਮੇਰਾ ਨਾਮ ਸਤਪਾਲ ਸਿੰਘ ਆ। ਸੇਵਾ ਹੈ ਕਿੰਨੀ ਕੇਅਰ ਕਰਦੇ ਨੇ। ਜਦੋਂ ਤੁਸੀਂ ਠੀਕ ਹੋ ਗਏ ਤੁਹਾਨੂੰ ਛੁੱਟੀ ਮਿਲ ਜਾਣੀ ਹੈ ਜੀ। ਉਹ ਵੀ ਘਰ ਆਪਣਾ, ਇਹ ਵੀ ਆਪਣਾ ਘਰ। ਟ੍ਰਾਂਸਫਰ ਨਹੀਂ ਹੋ ਰਿਹਾ ਸੀ ਇੱਧਰ ਉੱਧਰ ਦੀ ਸਿਸਟਮ ਤੋਂ, ਬੈਂਕਿੰਗ ਸਿਸਟਮ ਤੋਂ ਇੱਧਰਲੇ ਬੈਂਕਿੰਗ ਸਿਸਟਮ ਵਿੱਚ ਟ੍ਰਾਂਸਫਰ ਨਹੀਂ ਹੋ ਰਿਹਾ ਸੀ। ਇਹਦੇ ਵਿੱਚ ਇੰਟਰਨੈਟ ਡਿਵੈਲਪਮੈਂਟ ਤੇ ਕੁਝ ਹੋਰ ਜ਼ਰੂਰਤ ਸੀ। ਬਹੁਤ ਠੀਕ ਹੈ। ਔਰ ਸੰਗਤ ਜੀ ਤੁਸੀਂ ਸਾਰੀ ਭੈਣ ਨੂੰ ਪਛਾਣ ਜ਼ਰੂਰ ਲਿਆਊਗਾ, ਅਸੀਂ ਨਾਲ ਵੀਡੀਓ ਵੀ ਅਟੈਚ ਕਰ ਦਾਂਗੇ ਇਸ ਭੈਣ ਨੂੰ। ਤਰਨ ਤਰਨ ਸਾਹਿਬ, ਹਾਂਜੀ ਮੁਰਮੁਰਾ ਵੀ ਖਵਾਇਆ ਸੀ ਰਸਤੇ ਵਿੱਚ। ਹਾਂ ਬਿਲਕੁਲ, ਹੁਣ ਪਛਾਣਿਆ ਭੈਣ ਆਪਾਂ, ਉਹ ਖਾਧਾ ਸੀ ਨਾ ਮੁਰੁੰਡਾ ਜਾ, ਉਹ ਕਹਿ ਰਹੀ ਹੈ ਭੈਣ। ਹਾਂਜੀ ਭੈਣੇ ਮੇਰੀ ਮਾਤਾ ਵੀ ਤੈਨੂੰ ਯਾਦ ਕਰਦੀ ਹੁੰਦੀ, ਹਰ ਰੋਜ਼ ਪੁੱਛਦੀ ਹੁੰਦੀ ਹੈ, ਹੁਣ ਖੁਸ਼ ਹੋ ਜੂਗੀ ਉਹ ਵੀਡੀਓ ਦੇਖ ਕੇ ਮੇਰੀ ਮਾਤਾ ਵੀ। ਹਾਂਜੀ ਇਹ ਵੀ ਮਾਤਾ ਹੀ ਨੇ ਮੇਰੀਆਂ ਤੇ ਇਹ ਵੀ ਭੈਣ ਆ ਮੇਰੀ ਜਿਹੜੀ ਤੁਹਾਡੀ ਕੇਅਰ ਕਰਦੀ ਆ। ਹਾਂਜੀ ਇਹ ਵੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਜੀ, ਸੱਚੇ ਪਾਤਸ਼ਾਹ ਵਾਹਿਗੁਰੂ। ਹਾਂਜੀ ਬਹੁਤ ਧੰਨਵਾਦ ਭੈਣੇ, ਪਰਮਾਤਮਾ ਲੰਬੀ ਉਮਰ ਦੇ। ਠੀਕ ਹੈ ਜੀ, ਇਹਨੂੰ ਅਸੀਂ ਗੁਰਦਾਸਪੁਰ ਦੇ ਨੇੜੇ ਤੋਂ ਲੈ ਕੇ ਸੀ ਬਲਾਈਂਡ। ਠੀਕ ਹੈ ਜੀ, ਮਤਲਬ ਇਹਦੇ ਸਾਹਮਣੇ ਇਹਦੇ ਹਸਬੰਡ ਦੀ ਜਲ ਕੇ ਡੈਥ ਹੋ ਗਈ ਸੀ। ਅੱਛਾ ਜੀ, ਉਹ ਸਦਮੇ ਦੇ ਨਾਲ ਹੀ ਉਹਦੀ ਅੱਖਾਂ 'ਚ। ਠੀਕ ਹੈ, ਹੁਣ ਵੀ ਰੋ ਰਹੀ ਹੈ ਜੀ ਭੈਣ। ਅੱਖਾਂ 'ਚ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੋ ਜਾਂਦਾ। ਠੀਕ ਹੈ ਠੀਕ ਹੈ ਠੀਕ ਹੈ, ਮਤਲਬ ਇਹਦਾ ਆਪਰੇਟ ਹੋ ਸਕਦਾ ਜੀ, ਡਰੀ ਹੋਈ ਹੈ ਇੰਨਾ ਕਿ ਵੀ ਉਹ ਕੋਆਪਰੇਟ ਨਹੀਂ ਕਰਦੀ ਜੀ। ਬਿਲਕੁਲ, ਡਾਕਟਰ ਦੇ ਲੈ ਕੇ ਜਾਂਦੇ ਆ ਨਾ ਜੀ, ਆਈਜ਼ ਦੇ ਮਾਮਲੇ 'ਚ ਕੋਆਪਰੇਟ ਨਹੀਂ ਕਰਦੀ, ਨਹੀਂ ਤਾਂ ਜੀ ਬਿਲਕੁਲ। ਇਹ ਸਿੰਮੂ ਆ। ਅੱਛਾ ਜੀ, ਇਹਦੇ ਵੀ ਹਸਬੰਡ ਦੀ ਡੈਥ ਹੋ ਗਈ ਸੀ, ਦੋ ਬੇਟੇ ਆ ਉਹ ਨਸ਼ੇੜੀ ਜੇ ਆ ਜੀ, ਤੇ ਉਹ ਜਦੋਂ ਇਹਨੂੰ ਦਰਵਾਜ਼ਾ ਬੰਦ ਕਰਕੇ ਚਲੇ ਜਾਂਦੇ ਰੋਟੀ ਦੇ ਕੇ, ਹੈ ਨਾ, 5-7 ਦਿਨ ਮੁੜ ਕੇ ਆਉਣਾ ਹੀ ਨਹੀਂ, ਕੋਈ ਟਾਇਲਟ ਦਾ ਕੋਈ ਪਾਣੀ ਦਾ ਇੰਤਜ਼ਾਮ ਹੀ ਹੈ ਨਹੀਂ ਜੀ, ਮਤਲਬ ਇਦਾਂ ਦੇ ਹਾਲਾਤ ਸੀ ਇਹਦੇ ਵੀ ਬੜੇ ਬੁਰੇ ਜੀ। ਬਿਲਕੁਲ, ਇਹਨੂੰ ਅਸੀਂ ਥੋੜੇ ਦਿਨ ਪਹਿਲਾਂ ਡਾਬਾ ਰੋਡ ਤੋਂ ਲੈ ਕੇ ਆਏ ਹਾਂ। ਠੀਕ ਹੈ ਜੀ, ਤੇ ਥੋੜੀ ਜਿਹੀ ਸਿੱਧੀ ਸੀ ਸੁਹਾ ਦੀ, ਫਿਰ ਘਰਦਿਆਂ ਨੇ ਵਿਆਹ ਕਰਤੇ ਦੋ, ਮਤਲਬ ਪਹਿਲਾਂ ਇੱਕ ਹੋਇਆ ਉੱਥੋਂ ਪ੍ਰੋਬਲਮ ਹੋ ਗਈ, ਠੀਕ ਹੈ ਜੀ, ਦੂਸਰੀ ਜਗ੍ਹਾ ਤੇ ਉਹ ਵੀ ਕੁੱਟਦੇ ਮਾਰਦੇ ਸੀ ਜੀ। ਬਿਲਕੁਲ, ਹਾਂਜੀ ਮਾਰਦੇ ਸੀ, ਕੀ ਮਾਰਦੇ ਸੀ ਨਾ, ਬਾਲੇ ਮਾਰਦੇ ਸੀ। ਬਾਲੇ ਕੌਣ ਮਾਰਦਾ ਸੀ ਜੀ, ਕੌਣ ਮਾਰਦਾ ਸੀ? ਬਾਲੇ ਮਾਰਦੇ ਸੀ। ਤੁਹਾਡਾ ਬੇਟਾ? ਬੇਟਾ ਮਾਰਦਾ ਸੀ ਹਸਬੰਡ ਦੇ ਪਹਿਲੇ ਵਿਆਹ ਦਾ ਬੇਟਾ ਸੀ ਉਹ। ਅੱਛਾ ਜੀ, ਤੇ ਰੋਣਾ ਕਿਉਂ ਆ ਪਰ ਨਹੀਂ, ਤੇ ਰੋਣਾ ਕਿਉਂ ਆ ਹੈ, ਹੁਣ ਤਾਂ ਨਹੀਂ, ਹੁਣ ਕੋਈ ਨਹੀਂ ਮਾਰਦਾ, ਜਿੱਦਣ ਵੀ ਤੂੰ ਇੱਥੇ ਆਈ ਉਦੋਂ ਦਾ ਤਾਂ ਨਹੀਂ ਕੋਈ ਮਾਰਦਾ ਜਲੰਧਰ ਬਾਈਪਾਸ ਤੋਂ। ਨਾਮ ਕਲਾਸ਼ ਆ ਪਰ ਅੱਜ ਤੱਕ ਇਹਦਾ ਐਡਰੈਸ ਲੱਭ ਨਹੀਂ ਸਕਿਆ। ਠੀਕ ਹੈ ਜੀ, ਕਿਹੜੀ ਬੇਬੇ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਚਿਹਰਾ ਦਿਖਾਓ ਵਿੱਚ ਮੇਰੇ ਜੀ, ਅੱਜ ਮੇਰੇ ਮੜਾ ਚਿਹਰਾ ਦਿਖਾਇਆ ਜਾਵੇ ਵਿੱਚ। ਤੇ ਬੇਬੇ ਜੀ ਤੁਹਾਡਾ ਰਹਿਣੇ ਵਾਲੇ ਕਹਾਂ ਕਿ ਹੋ ਆਪ? ਪੰਜਾਬੀ ਬੋਲਦੀ ਆ ਦਾ ਅੱਛੀ ਹੁੰਦੀ ਆ ਜਿਹੜੀ। ਕਿੱਥੋਂ ਦੇ ਰਹਿਣ ਵਾਲੇ ਹੋ? ਕਲਾਸ਼ ਸੁਕਰੀ ਜੀ ਜਲਦੀ ਕਲਾਸ਼। ਕਿਹੜਾ ਪਿੰਡ? ਆ ਪਿੰਡ ਕਿਹੜਾ? ਪਿੰਡ ਪੂਨੀਆਂ। ਪੂਨੀਆਂ ਇਹ ਕਿੱਥੇ ਪੈਂਦਾ? ਹਰਿਆਲੇ ਲਾਗੇ। ਹਰਿਆਲੇ ਲਾਗੇ, ਇਹ ਹਰਿਆਲਾ ਕਿੱਥੇ ਕ ਪੈਂਦਾ? ਇੱਕ ਮਿੰਟ ਬਣੇ, ਹਰਿਆਲੇ ਲਾਗੇ, ਕੜਿਆਲੇ ਲਾਗੇ। ਜ਼ਿਲ੍ਹਾ ਕਿਹੜਾ ਪੈਂਦਾ ਜੀ? ਸਹੁਰੇ ਕੈਰੋਂ। ਸਹੁਰੇ ਤੁਹਾਡੇ ਕੈਰੋਂ ਨੇ, ਠੀਕ ਹੈ ਜੀ। ਤੁਹਾਡੇ ਬੱਚੇ ਹੈਗੇ ਜੀ? ਬੱਚੇ ਦੋ ਆ। ਕੀ ਨਾਮ ਆ ਜੀ? ਕੁਲਦੀਪ ਤੇ ਦੀਪੂ। ਕੁਲਦੀਪ ਤੇ ਦੀਪੂ ਹੈ ਜੀ। ਉਹ ਕੀ ਤੁਹਾਨੂੰ ਉਹ ਸਾਂਭਦੇ ਨੇ ਬੇਬੇ ਜੀ? ਘਰੇ ਜਾਣਾ ਚਾਹੁੰਦੇ ਤੁਸੀਂ? ਲਾਗੇ ਕੰਮ ਕਰਦੇ ਆ ਦੁੱਧ ਦਾ। ਅੱਛਾ, ਤੁਸੀਂ ਇਹ ਹਾਲਾਤਾਂ 'ਚ ਕਿੱਦਾਂ ਪਹੁੰਚ ਗਏ ਜੀ? ਤੁਹਾਨੂੰ ਘਰੇ ਜਾਣਾ ਚਾਹੁੰਦੇ ਉਹਨਾਂ ਕੋਲੇ? ਅਸੀਂ ਨਹੀਂ ਕੰਮ ਕਰਦੇ, ਨਾ ਕਿਸੇ ਦਾ ਕੰਮ ਕਰਦੇ ਨਾ ਆਪਣਾ। ਠੀਕ ਹੈ ਜੀ, ਠੀਕ ਹੈ ਜੀ। ਔਰ ਪਰਮਾਤਮਾ ਕਿਰਪਾ ਕਰੇ ਇਹਨਾਂ ਦਾ ਘਰ ਜ਼ਰੂਰ ਲੱਭ ਜਾਏ। ਜਿਹੜਾ ਕੁਲਦੀਪ ਆ ਜੀ ਉਹਨੂੰ ਥੋੜ੍ਹਾ ਜਿਹਾ ਜ਼ਰੂਰ ਪਰਮਾਤਮਾ ਉਹਦਾ ਮਾਇੰਡ ਚੇਂਜ ਕਰੇ, ਵੀ ਆਪਣੀ ਮਦਰ ਨੂੰ ਇੱਥੋਂ ਲੈ ਕੇ ਜਾਵੇ। ਜ਼ਰੂਰ ਬੇਬੇ ਜੀ ਦਾ ਆਪਾਂ ਨੂੰ ਘਰ ਮਿਲ ਜੇ। ਬੇਬੇ ਜੀ ਠੀਕ ਹੋ ਤੁਸੀਂ? ਪੂਣੀਆਂ ਪਿੰਡ ਆ ਸੰਗਤ ਜੀ, ਜ਼ਰੂਰ ਸ਼ੇਅਰ ਕਰ ਦਿਓ ਹੱਥ ਮੇਰੇ ਘਰੇ। ਧੁੱਪ ਛੱਡ ਦਿਓ, ਚਾਨਣਾ ਛੱਡ ਦਿਓ ਮਾੜੇ।
जी संगत जरूर ध्यान दे और फिर ज़्यादा वीडियो 30 मिनट तो लंबी भी ना हो भी सारे का चेहरा दिखा दो आप ठीक है जी। ये जानकी जी ने जी समराले तो इदा ही सारिया जी आ भैन हाँ जी भैने ठीक हो तुसी मैनू पछाण लिया मेरा की नाम है जी एक मिनट जी मुझे पहचान लिया आपने कैसे पहचाना मैं कौन हूँ जी मैं इधर ही पासे आ जाना जी मैं कौन हाँ जी तुसी किद्दां पहचाने मैनू संगत जी वो भैन आ जिथों आपने गऊशाला दे विचों ना जी बठिंडे तो अगे बुलाडे वाला पिंड उत्थों 7 बंदे 2 बीबियां उत्थों एक दर्द भरी जिंदगी दे विचों कढ़ाया गया सीगा जी गुरु साहब की कृपा और सारी संगत दे साथ दे नाल ये वो भैन आ जी इन्हां दे विचों 2 भैन सीगियां जी एक दा घर लभ गया सी भैने वो कि शहर दे सी यूपी का कोई शहर अच्छा ठीक है यूपी चल गए सी जी और इस भैन दा आपां नूं हल्ले तक घर नहीं आना जी मिले जी थोड़ी भाषा भी नहीं समझ जी तुहाडा माड़ा चेहरा दिखाओ जी उधर देखो जी सारे तुहानूं देख रहे ने तुसीं कित्थों दे रहिण वाले हो कित्थों दे रहिण वाले हो जी हाँ जी हाँ जी भेने हाँ जी ठीक हो सत श्रीकाल तुसी ठीक सब तो वड्डा पिंड है महाराज अच्छा जी ये उत्थों दे है मतलब जी सब तो ज्यादा आबादी है 12000 वोट है उस पिंड दी अच्छा जी मां नहीं एक्चुअल जी शुरू तो ही मतलब मंद बुद्धि सी अच्छा जी उस तरीके नाल मां बाप से उन्नी देर संभाल दे रहे बाकी भरा भरो छड़ के परे हो गए ठीक है जी और जेडी बहुत शर्म वाली गल है वो ये हां भी ये उस पिंड दी कुछ महान हस्ती दी वजह नाल लेडी 2 बारी प्रेग्नेंट हो गई सी वाहेगुरु ठीक है मतलब जिन्हों देखो भी सू ही है नहीं कोई बेचारी जो लैके आंदा जी जगह ते सी जो होंगे ना पंचायती क्वार्टर उत्थे एक कुत्ता मरिया पिया सी उत्थे इन्हां दी आपदी गंदगी सी बेचारी सारे दिन पिंड च गेड़े कढ़दी सी मतलब कोई ना कोई खाण पीण नूं दे दिंदा सी राती मतलब मैं समझ गई लोक नजायज फायदा उठाउंदे सी बिल्कुल जी ठीक है ठीक हो भैणे तुसीं ठीक हो भैणे ठीक है तुसीं थोड़ी सेहत ठीक है जी ठीक है सेहत ठीक है ठीक है बस ठीक है जी फिर छिंदर ने हां जी छिंदर ने भंगड़ा पाउणा ਤੁਹਾਡੀ ਸਿਹਤ ਠੀਕ ਹੈ ਜੀ ਠੀਕ ਹੋ ਜੀ ਅਸੀਂ ਜਾਣਾ ਹੈ ਜਾਣਾ ਹਾਂ ਭੇਜਣਗੇ ਜੀ ਭੈਣ ਨੂੰ ਨਹੀਂ ਭੇਜਣਗੇ ਜੀ ਹਾਂਜੀ ਇਹਨਾਂ ਨੂੰ ਜਲੰਧਰ ਔਰ ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਜਿੰਨੇ ਵੀ ਪੰਜਾਬ 'ਚ ਆਸ਼ਰਮ ਨੇ ਜੀ ਜਦੋਂ ਬੰਦਾ ਦਿਮਾਗੀ ਪਰੇਸ਼ਾਨ ਹੁੰਦਾ ਨਾ ਜੀ ਉਹ ਕਿਤੇ ਨਾ ਕਿਤੇ ਉਹਨੂੰ ਇਹ ਲੱਗਦਾ ਵੀ ਮੈਂ ਆਪਣੇ ਘਰ ਕਿਉਂਕਿ ਉਹਨੀ ਸਮਝ ਨਹੀਂ ਹੁੰਦੀ ਸਾਡੇ ਕੋਲ ਕੀ ਪ੍ਰੋਬਲਮ ਭੈਣੇ ਅੱਧੇ ਬੰਦੇ ਕੀ ਕਹਿੰਦੇ ਨੇ ਹਾਂ ਘਰ ਵੀ ਖਿੱਚਦਾ ਦੂਜੀ ਗੱਲ ਭੈਣੇ ਕਾਫੀ ਬੰਦਿਆਂ ਨੂੰ ਸਾਡੇ ਕੋਲ ਲੱਗਦਾ ਵੀ ਤੰਬਾਕੂ ਨਹੀਂ ਮਿਲਦਾ ਹਾਂ ਦੂਜੀ ਆਪਣਾ ਬੀੜੀ ਨਹੀਂ ਮਿਲਦੀ ਜਰਦਾ ਨਹੀਂ ਮਿਲਦਾ ਵੀ ਅਸੀਂ ਉਰੋ ਜਾਈਏ ਫਟਾਫਟ ਜੀ ਜਿੱਦਾਂ ਅਦਰ ਸਟੇਟਸ ਦੀਆਂ ਲੇਡੀ ਸੀਗੀਆਂ ਜਦੋਂ ਅਸੀਂ ਲੈ ਆਉਂਦੇ ਸੀ ਉਹਨਾਂ ਨੂੰ ਤਾਂ ਫਿਰ ਉਹ ਕਹਿੰਦੀ ਆ ਸਾਨੂੰ ਰੋਟੀ ਨਹੀਂ ਚਾਹੀਦੀ ਸਾਨੂੰ ਉਹ ਚੀਜ਼ਾਂ ਚਾਹੀਦੀਆਂ ਜੀ ਬਿਲਕੁਲ ਹੈਨਾ ਮਤਲਬ ਖਾਣਾ ਪੀਣਾ ਔਰ ਸਪੈਸ਼ਲੀ ਜਿਹੜੀ ਭੈਣ ਆਪਾਂ ਹੁਣ ਮੇਰੀ ਭੈਣ ਦੀਆਂ ਲੱਤਾਂ ਠੀਕ ਨੇ ਜੀ ਪਹਿਲਾਂ ਐਂ ਦੱਸੋ ਭੈਣੇ ਠੀਕ ਨੇ ਸਿਹਤ ਦੱਸੋ ਸਿਹਤ ਥੋੜੀ ਮਤਲਬ ਘੱਟ ਹੈ ਹਾਂਜੀ ਸਿਹਤ ਹੈ ਠੀਕ ਹੈ ਸਿਹਤ ਹਾਂਜੀ ਤਾਂ ਠੀਕ ਹੈ ਮੈਂ ਘਰ ਜਾ ਕੇ ਕੰਮ ਕਰ ਸਕਦੀ ਸਾਰਾ ਕਰਾਂਗੀ ਕੰਮ ਹਾਂਜੀ ਜੀ ਭੈਣੇ ਤੁਹਾਡਾ ਨਾਮ ਕੀ ਹੈ ਜੀ ਆ ਗਏ ਸੀ ਹਰਜੀਤ ਕੌਰ ਹਰਜੀਤ ਕੌਰ ਤੁਹਾਨੂੰ ਤੁਸੀਂ ਮੈਨੂੰ ਪਛਾਣ ਲਿਆ ਭੈਣੇ ਹਾਂਜੀ ਪਛਾਣ ਲਿਆ ਵੇਲੇ ਜੀ ਤੁਸੀਂ ਘਰੇ ਆਏ ਸੀ ਵੇਰੇ ਜੀ ਆਵਾਜ਼ ਤੋਂ ਪਛਾਣ ਆ ਗਈ ਨਾ ਵੈਸੇ ਜੀ ਬਿਲਕੁਲ ਇਹ ਸਾਡੀ ਭੈਣ ਸੀ ਬੋਲ ਰਹੇ ਸੀ ਨਾ ਵੈਸ ਆ ਰੱਖੇ ਇਹਦੇ ਸਰਾੜੇ ਰੱਖੇ ਪੋੜੀਆਂ ਬੜੇ ਹਾਂਜੀ ਬਿਲਕੁਲ ਬਿਲਕੁਲ ਸਹੀ ਪਹਿਚਾਣਿਆ ਮੇਰੀ ਭੈਣ ਨੇ ਉਹ ਤਾਂ ਪਰਮਾਤਮਾ ਦਾ ਦਿਮਾਗ ਦੇ ਦਿੱਤਾ ਵੀ ਚੱਲ ਵੀ ਇੱਥੇ ਰੱਖ ਲੈ ਉਹ ਕੰਮ ਸਾਥ ਦਿੱਤਾ ਮੇਰਾ ਨਹੀਂ ਤਾਂ ਵੈਸੇ ਚਲੋ
और भैन पटियाले मडल टाउन के जेडे इन्हों पिता जी और दोनों आप हमने 10-15 दिन पहला लैके आए जी नाल भैन भी सी जी ये भैन है जी साड़ी ध्यान ना जरूर देखो ਤੁਸੀਂ ਆਪਣੇ ਇਸ ਭੈਣ ਨੂੰ ਜੀ ਜੀ ਇਹ ਤਾਂ ਬਹੁਤ ਧਿਆਨ ਰੱਖਦੇ ਬਿਲਕੁਲ ਬਿਲਕੁਲ ਭੈਣੇ ਜੀ ਇਹਨੇ ਛੇਤੀ ਠੀਕ ਹੋ ਭੈਣੇ ਤੁਹਾਡੇ ਲਈ ਇੰਨੇ ਸੰਗਤ ਨੇ ਦਵਾਵਾਂ ਕੀਤੀਆਂ ਨਾ ਤੁਹਾਡੇ ਕਿ ਨਹੀਂ ਦੇਖ ਕੇ ਇੰਨੀਆਂ ਸੰਗਤ ਨੇ ਮੈਸੇਜ ਕੀਤੇ ਕਈ ਹਜ਼ਾਰ ਬੰਦੇ ਨੇ ਵਾਹਿਗੁਰੂ ਲਿਖਿਆ ਤੁਹਾਡੇ ਲਈ ਵੀ ਸਾਡੀ ਭੈਣ ਠੀਕ ਹੋ ਜਾਵੇ ਲੱਤਾਂ ਤੇ ਭੈਣ ਖੜੀ ਹੋ ਜਾਵੇ ਚਲਦੀ ਹੋ ਜਾਵੇ ਤੁਸੀਂ ਠੀਕ ਹੋ ਜਾਣਾ ਹਨਾ ਹਾਂਜੀ ਥੋੜੀ ਜਿਹੀ ਕੋਸ਼ਿਸ਼ ਕਰਿਆ ਕਰੋ ਠੀਕ ਹੈ ਜੀ ਜਿੱਦਾਂ ਭੈਣ ਨੂੰ ਨਹੀਂ ਕਹਿੰਦੇ ਉਦਾਂ ਗੱਲ ਮੰਨਿਆ ਕਰੋ ਇਸ ਸਿਰ 'ਚ ਤਾਕਤ ਦਵਾਈ ਦੇਵਾਂਗੀ ਨਾ ਅੱਗੇ ਵੀ ਉਹ ਨਾ ਅੱਗੇ ਮਤ ਘੱਟ ਖੜੇ ਹੋਇਆ ਜਾਂਦਾ ਸੀ ਉਹਨਾਂ ਮੈਂ ਸਿਰ 'ਚ ਦਵਾਈ ਲਈ ਸੀ ਠੀਕ ਹੋ ਗਈ ਸੀ ਸਿਰ ਦੀ ਸਿਰ 'ਚ ਤਾਕਤ ਦਵਾਈ ਮਿਲੀ ਨਾ ਸਿਰ ਵਿੱਚ ਤਾਕਤ ਦਵਾਈ ਮਿਲੀ ਨਾ ਉਹਨੇ ਸਾਰਾ ਸਿੱਧਾ ਹੋ ਜਾਣਾ ਠੀਕ ਹੈ ਠੀਕ ਹੈ ਜੀ ਔਰ ਸੰਗਤ ਜੀ ਤੁਸੀਂ ਦੇਖਿਆ ਇਸ ਭੈਣ ਨੂੰ ਪਛਾਣ ਲਿਆ ਉਹ ਸਾਰੇ ਭੈਣ ਭਰਾਵਾਂ ਨੇ ਤੁਸੀਂ ਜ਼ਰੂਰ ਇਹ ਸਾਰੀਆਂ ਮਾਵਾਂ ਲਈ ਇੱਕ ਅਰਦਾਸ ਬੇਨਤੀ ਜ਼ਰੂਰ ਕਰਿਓ ਤਾਂ ਜੋ ਇਹ ਠੀਕ ਹੋ ਕੇ ਆਪਣੇ ਘਰ ਜਾ ਸਕਣ ਔਰ ਭੈਣ ਲਈ ਵੀ ਸਾਡੀ ਵੱਡੀ ਭੈਣ ਲਈ ਵੀ ਅਰਦਾਸ ਬੇਨਤੀ ਕਰਿਓ ਤਾਂ ਜੋ ਹੋਰ ਇੱਦਾਂ ਦੀਆਂ ਮਾਵਾਂ ਨੂੰ ਸਹਾਰਾ ਮਿਲ ਸਕੇ ਜੀ ਠੀਕ ਹੈ ਭੈਣੇ ਮੈਂ ਤੁਹਾਨੂੰ ਮਿਲਣ ਆਉਂਦਾ ਰਿਹਾ ਕਰੂੰਗਾ ਠੀਕ ਹੈ ਜੀ ਫਿਰ ਜਦੋਂ ਤੁਸੀਂ ਹਾਂਜੀ ਤੁਹਾਡੇ ਫਾਦਰ ਸਾਹਿਬ ਠੀਕ ਨੇ ਸਾਡੇ ਕੋਲ ਨੇ ਜੀ ਉਹ ਹਾਂਜੀ ਉਹ ਠੀਕ ਨੇ ਤੁਹਾਡੇ ਨਾਲ ਫੋਨ 'ਤੇ ਵੀ ਗੱਲ ਕਰਾ ਦਾਂਗੇ ਜੀ ਹਨਾ ਘਬਰਾਉਣ ਵਾਲੀ ਕੋਈ ਗੱਲ ਨਹੀਂ ਭੈਣੇ ਮੇਰੀ ਬੇਨਤੀ ਸੁਣੋ ਜਦੋਂ ਤੁਸੀਂ ਠੀਕ ਹੋ ਗਏ ਨਾ ਫਿਰ ਤੁਹਾਨੂੰ ਘਰੇ ਭੇਜਾਂਗੇ ਭੈਣ ਠੀਕ ਹੈ ਹਾਂ ਤੁਸੀਂ ਇਹ ਵੀ ਇੱਕ ਘਰ ਆ ਟੈਨਸ਼ਨ ਨਹੀਂ ਲੈਣੀ ਵਾਹਿਗੁਰੂ ਕਰਨਾ ਔਰ ਜਿਵੇਂ ਭੈਣ ਵੀ ਕਹਿਣਗੇ ਲੱਤਾਂ 'ਤੇ ਤੁਰਨਾ ਸਮਾਰ ਕੇ ਹਨਾ ਤੁਰ ਕੇ ਦਿਖਾਉਣਾ ਸਾਨੂੰ ਜਦੋਂ ਤੁਸੀਂ ਤੁਰਨ ਲੱਗ ਗਏ ਆਪਣਾ ਤੁਸੀਂ ਘਰ ਵਗ ਜਿਓ ਜਿੰਨਾ ਚਿਰ ਤੁਰਦੇ ਨਹੀਂ ਉਨਾ ਚਿਰ ਭੈਣ ਉਹਨਾਂ ਨੇ ਭੇਜਣਾ ਨਹੀਂ ਤੁਹਾਨੂੰ ਜੀ ਨਹੀਂ ਉਹ ਕੋਸ਼ਿਸ਼ ਕਰਦੀ ਹੈ ਠੀਕ ਹੈ ਜੀ ਨਾਲ ਵਾਹਿਗੁਰੂ ਵਾਹਿਗੁਰੂ ਨਾਲ ਤੁਰਨਾ ਠੀਕ ਹੈ ਜੀ ਹਾਂਜੀ ਠੀਕ ਹੈ ਭੈਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਭੈਣੇ ਜੋਤੀ ਦਾ ਬੇਟਾ 12-13 ਸਾਲ ਦਾ ਮੇਰੀ ਭੈਣ ਦੇ ਪੈਰੀ ਹੱਥ ਲਾ ਦਾਂ ਹਾਂਜੀ ਅੱਛਾ ਜੀ ਇਹ ਤਾਂ ਬੇਟਾ 12-13 ਸਾਲ ਦਾ ਠੀਕ ਹੋ ਤੁਸੀਂ ਭੈਣੇ ਠੀਕ ਹੈ ਭੈਣੇ ਚਲੋ ਇਹ ਮੀ ਲਵਾਂ ਜੀ ਇਹਨਾਂ ਨੂੰ ਅਸੀਂ ਦਸ਼ਹਿਰੇ ਵਾਲੇ ਦਿਨ ਲੈ ਕੇ ਆਂਦਾ ਸੀ ਅੱਛਾ ਜੀ ਠੀਕ ਹੈ ਜੀ ਪਰਿਵਾਰ 'ਚ ਹੈ ਨਹੀਂ ਕੋਈ ਇਹ ਮਾਤਾ ਕਸ਼ੇਵ ਕੌਰ ਜੀ ਹੈ ਜੀ ਬਿਲਕੁਲ ਸਾਰਿਆਂ ਤੇ ਸੱਤ ਰੱਖੇ ਦਾਤਾ ਹੈ ਸਾਰਿਆਂ ਤੇ ਸੱਤ ਹਾਂ ਵਾਹਿਗੁਰੂ ਸਾਰਿਆਂ ਤੇ ਮਿਹਰ ਇਹ ਭੋਲਾ ਵੀਰ ਜੀ ਇਹਨੂੰ ਜਲੰਧਰ ਦੇ ਇੰਡਸਟਰੀਅਲ ਏਰੀਆ 'ਚ ਇਹਦੇ ਘਰ ਦੇ ਮਤਲਬ ਜਦੋਂ ਲੈ ਕੇ ਆਏ ਗੱਡੀ ਤੇ ਅਨਨੋਨ ਜਗ੍ਹਾ ਤੇ ਲਾ ਕੇ ਤੇ ਗੱਡੀ ਭਜਾ ਕੇ ਲੈ ਗਏ ਅੱਛਾ ਜੀ ਤਾਂ ਉਹ ਏਰੀਆ ਦੇ ਲੋਕਾਂ ਨੇ ਦੇਖਿਆ ਵੀ ਇਦਾਂ ਕੋਈ ਹੈ ਲੇਡੀ ਇਹਦੀ ਲੋਅਰ ਬਾਡੀ ਕੰਮ ਨਹੀਂ ਕਰਦੀ ਔਰ ਮੈਂਟਲੀ ਵੀ ਪ੍ਰੋਬਲਮ 'ਚ ਤਾਂ ਮਤਲਬ ਲੋਕ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਆ ਤੁਹਾਨੂੰ ਪਤਾ ਨਹੀਂ ਬੋਲਾ ਅੱਜ ਕੀ ਦਾ ਹੈਪੀ ਬਰਥਡੇ ਆ ਅੱਜ ਕੀ ਭਾਜੀ ਆ ਕਿਹੜੇ ਭਾਜੀ ਦਾ ਹੈਪੀ ਬਰਥਡੇ ਕਹਦੇ ਹੈਪੀ ਬਰਥਡੇ ਆ ਜੀ ਅੰਦਰ ਚੱਕਰ ਜਣਾ ਠੀਕ ਹੈ ਭੈਣੇ ਬਹੁਤ ਧੰਨਵਾਦ ਤੁਹਾਡਾ ਕੀ ਦਾ ਹੈਪੀ ਬਰਥਡੇ ਭੈਣ ਕੀ ਦਾ ਹੈਪੀ ਬਰਥਡੇ ਕਹਿੰਦੀ ਹੁੰਦੀ ਆ ਭਾਜੀ ਆ ਕਿਹੜੇ ਭਾਜੀ ਦਾ ਜੀ ਆ ਤੂੰ ਭਾਜੀ ਠੀਕ ਹੈ ਕਿੱਦਾਂ ਹੈਪੀ ਬਰਥਡੇ ਫਿਰ ਕਿੱਦਾਂ ਮਨਾਉਂਦੇ ਹੁੰਨੇ ਆ ਗੜੋੜਾ ਕਿੱਦਾਂ ਬੋਲਦੇ ਹੁੰਨੇ ਆ ਹੈਪੀ ਬਰਥਡੇ ਟੂ ਯੂ ਹੈਪੀ ਡੂ ਹੈਪੀ ਬਰਥਡੇ ਹੈਪੀ ਡੂ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਔਰ ਕੋ ਲੱਗਦਾ ਕੋਈ ਨਹੀਂ ਹਾਂ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਤਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਹਾਂ ਫਤਿਹ ਹੀ ਫਤਿਹ ਰਹਿਣੀ ਮੇਰੀ ਭੈਣ ਦੀ ਹਾਂ ਫਤਿਹ ਹੀ ਫਤਿਹ ਰਹਿਣੀ ਮੇਰੀ ਭੈਣ ਦੀ ਦੇਖ ਲਓ ਵੀ ਇਹਨਾਂ ਨੂੰ ਦੇਖ ਕੇ ਹਾਂਜੀ ਜਿਹੜਾ ਆਮ ਇਨਸਾਨ ਆ ਉਹ ਤਾਂ ਸੱਚ ਹੀ ਹੋਣ ਦੇ ਬਾਲ ਬਾਲ ਸਾਰਾ ਘਰ ਮਰੂ ਮਰੂ ਕਰਦਾ ਲਾਲ ਬਾਲ ਕਰਾਉਂਦਾ ਪਰ ਇਹ ਲੋਕ ਕਿੰਨੀ ਚੜ੍ਹਦੀ ਗੱਲਾਂ ਕਰਾਉਂਦੇ ਹਾਂ ਕਰਾਵਾਂਗੇ ਜੀ ਹਾਂ ਕਰਾਵਾਂਗੇ ਜੀ ਬਈ ਕਰਾਂ ਹਾਂਜੀ ਬਿਲਕੁਲ ਦੇਖ ਲਓ ਕਿੰਨੀ ਚੜ੍ਹਦੀ ਗੱਲਾਂ ਕਰਾਉਂਦੇ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਔਰ ਭੈਣੇ ਕਿੰਨੇ ਸਮੇਂ ਹਾਂਜੀ ਕਿੰਨੇ ਸਮੇਂ ਤੋਂ ਇਹ ਆਪਣਾ ਕਾਰਜ ਚੱਲ ਰਿਹਾ ਜੀ 3 ਸਾਲ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀ ਦੋਨੋਂ ਠੀਕ ਹੋਈਆਂ ਹੋਈਆਂ ਅੱਛਾ ਠੀਕ ਹੈ ਖਾਲਸਾ ਵਾਹਿਗੁਰੂ ਜੀ ਇਹ ਵੀ ਮਤਲਬ ਆਈਆਂ ਇਹ ਜਿਹੜੀ ਹਾਲਤ ਜਿਵੇਂ ਹੋਈ ਸੀ ਅੱਛਾ ਜੀ ਤੇ ਪਰ ਹੁਣ ਅੱਜ ਦੀ ਡੇਟ ਦੇ ਵਿੱਚ ਠੀਕ ਹੈ ਠੀਕ ਹੈ ਠੀਕ ਹੈ ਭੈਣੇ ਹੋਰ ਠੀਕ ਠਾਕ ਜੀ ਹੋਰ ਠੀਕ ਠਾਕ ਜੀ ਠੀਕ ਹੈ ਜੀ ਹੋਰ ਦੱਸੋ ਜੀ ਸਭ ਠੀਕ ਠਾਕ ਜੀ ਚੜ੍ਹਦੀ ਕਲਾ ਜੀ ਚਲੋ ਬਹੁਤ ਵਧੀਆ ਜੀ ਚਲੋ ਬਹੁਤ ਵਧੀਆ ਮਹਾਰਾਜ ਤੁਸੀਂ ਸੇਵਾ ਕਰਨੀ ਹੈ ਜੀ ਭੈਣੇ ਦਰਅਸਲ ਇਹ ਸੇਵਾ ਨਾ ਜੀ ਕਰਮਾਂ ਤੋਂ ਬਿਨਾਂ ਨਹੀਂ ਭੈਣੇ ਮਿਲਦੀ ਕਿਉਂਕਿ ਜਿਹਨੂੰ ਦੁਨੀਆ ਨੇ ਵਧਕਾਰਤਾ ਤੁਸੀਂ ਉਹਨਾਂ ਦੀ ਸੇਵਾ ਤੁਹਾਨੂੰ ਅੱਜ ਮਿਲ ਗਈ ਕਿਸੇ ਨਾ ਕਿਸੇ ਵਿਧ ਦੇ ਨਾਲ ਅਤੇ ਇਹ ਕਰਮਾਂ ਤੋਂ ਬਿਨਾਂ ਨਹੀਂ ਮਿਲਦੀ ਭੈਣੇ ਇਹਨੂੰ ਐਵੇਂ ਨਾ ਸਮਝਿਓ ਹੈ ਨਾ ਇਹੋ ਜਿਹਾ ਘਰ ਨਹੀਂ ਮਿਲਦਾ ਕਿਸੇ ਦੀ ਸੇਵਾ ਦੇਖੋ ਅੱਜ ਕੱਲ੍ਹ ਕੀ ਆ ਕੋਈ ਕਿਸੇ ਲਈ ਨਹੀਂ ਤੁਰਦਾ ਤੁਸੀਂ ਉਹ ਜਿਹੜੇ ਇਸ ਭੈਣ ਦੇ ਨਾਲ ਲੱਗ ਕੇ ਇੱਕ ਟੀਮ ਬਣ ਗਈ ਜਿਹੜੀ ਅੱਜ ਕਿਸੇ ਲਈ ਤੁਰਦੇ ਹੋ ਤੁਸੀਂ ਕਿਸੇ ਲਈ ਚੀਜ਼ ਬਣਾਉਂਦੇ ਹੋ ਕਿਸੇ ਲਈ ਕਿਸੇ ਨੂੰ ਚੀਜ਼ ਖਵਾਉਂਦੇ ਹੋ ਕਿੱਡੀ ਵੱਡੀ ਗੱਲ ਪਰਿਵਾਰ ਬਣ ਕੇ ਚੱਲਦੇ ਹਾਂ ਬਿਲਕੁਲ ਮੈਂ ਨਾ ਥੋੜਾ ਜਿਹਾ ਨਿੰਦਰ ਤੋਂ ਪਰੇਸ਼ਾਨ ਹਾਂ ਨਿੰਦਰ ਨੂੰ ਤਾਂ ਭੇਜ ਦੇ ਨਹੀਂ ਜੀ ਅਸੀਂ ਤਾਂ ਦੂਰ ਨਹੀਂ ਹੋਣਾ ਚਾਹੁੰਦੇ ਨਹੀਂ ਮੈਨੂੰ ਲੱਗਦਾ ਭੇਜ ਦੇਣਾ ਨਹੀਂ
बाथरूम जो चल लगे ना तत्ती पाओ तू कहे डोल है पुरानी जनहार हर को नाम हाँ जी बिल्कुल जी खाओ बाणी ना को मूर्ख ना को सहना वरत सब कि सचे क्यों दाया जो मन तू जोत स्वरूप वाहेगुरु सच्चे पातशाह ठीक है जी भेने अपने घर किस किस चीजा की लोड़ होंगी है मतलब देखो संगत भी जरूर कहोगी इस घर की सपोर्ट की जाए जी देखो बिल्डिंग तो रहे घर तो बन चुके घर होर बना रहे अच्छा ठीक है ठीक है जी ठीक है जी अच्छा ठीक है ठीक हो भैने ठीक हो तुसी थोड़े दिन होया इनू ठीक हो रही है अच्छा ठीक है जी ठीक हो भैने आ जाओ फिर अच्छा जी अच्छा जी राइट ओ नाल ऐड ऑन करना चाह रहे हैं ताकि और बे कट फॉक बंदे दा अरेंजमेंट बिल्कुल ए पड़े लेंटर पे है सारा है हां जी लेंटर पे ठीक है जी ऊपर भी बन सकदा है हाँ जी जो बाद च बनाना होवे तो बन सकदा हले अपने को जगह है ना तो उधर भी बना सकते ठीक है थोड़े को टोटल कितनी जगह जी भेने ਇਹ ਜਦੋਂ ਖਰੀਦੀ ਸੀ ਜੀ ਉਹ 1.5 ਕਿੱਲਾ ਸੀਗੀ ਜੀ ਤੇ ਉਹਦੇ ਵਿੱਚ ਬਾਕੀ ਉਹ ਹਰਬਲ ਗਾਰਡਨ ਬਣਿਆ ਹੋਇਆ ਉਹ ਕਿੰਨਾ ਦਾ ਜੀ ਉਹ ਵੀ ਆਪਣੀ ਹੈ ਹਾਂ ਉਹ ਆਪਣੇ ਮੈਂ ਹੀ ਸਿੱਧੂ ਹਾਂ ਹਾਂ ਠੀਕ ਹੈ ਜੀ ਮੈਂ ਚਲੋ ਹਾਂ ਜੀ ਇਹ ਵੀ ਤੁਸੀਂ ਬੂਟੇ ਆਪਣੇ ਲਈ ਹਾਂ ਜੀ ਹਾਂ ਜੀ ਹਾਂ ਜੀ ਠੀਕ ਹੈ ਜੀ ਤੇ ਹਾਂ ਜੀ ਮੰਮੀ ਕੋਲ ਜਾਣਾ ਹੈ ਹਾਂ ਜੀ ਭੇਜ ਦੇ ਬਾਜੀ ਮੈਨੂੰ ਭੇਜ ਮੰਮੀ ਕੋਲ ਜਾਣਾ ਹੈ ਠੀਕ ਹੈ ਠੀਕ ਕਰੇ ਜੀ ਠੀਕ ਹੈ ਮੈਂ ਨਹੀਂ ਦਵਾਈ ਖਾਣੀ ਉਸੇ ਨਾਲ ਕੰਟਰੋਲ ਕਰਨਾ ਹਾਂ हंबड़ा रोड आ जी जिथे अपना टूल प्लाजा आ जी लुधियाना जो आप जलंधर वाल टपदे हाँ टूल प्लाजे तो थोड़ा जा पहला लुधियाने वाल एक रोड मुड़ता हंबड़ा रोड बस उस तो मान लो दो तो तीन किलोमीटर दे दो किलोमीटर सज्जे हथ रोड तो थोड़ा जा नीचे उतर मैं जिम्मे अद्धा किला भी पिछे हटमा नहीं है बिल्कुल रोड के नाल दिखता मामा दा आश्रम एक नवी जिंदगी की शुरुआत पिंड कुतबे वाला गुजरा लुधियाना जी और उपर नंबर भी है जी सारे भैन भरा पहला उरे विजिट करो और फिर उरे आके पुछो भी किस चीज़ की लोड़ आ जिहड़े भैन भरावां ने सेवा करनी है वो इत्थे आके जरूर पहला सब तो पहला विजिट किया जाए जी और जिहड़े भैन भरावां ने संबंध की सेवा करनी हुंदी है इदां दे आश्रम च वह पुछ के उरे आके विजिट करके वह चीज़ पूरी कर दी जाए जो जो बाकी भैन उन्हां दा नंबर आजूगा स्क्रीन के उपर 7513963000 तुसीं इस नंबर पर गल करके तुसी उरे जरूर पहला विजिट करो सब तो जरूरी गल आ उरे विजिट करो जी सेवा तो चाहे तुसी 10 साल बाद करो पर उरे विजिट जरूर करो अगे भैन उन्होंने दस्सिया बिल्डिंग बनने वाली आ होर 30-40 ਸਾਡੀਆਂ ਭੈਣਾਂ ਦਾ ਹੋਰ ਘਰ ਬਣ ਜੂਗਾ ਇਹ ਚੀਜ਼ ਮਤਲਬ ਤੁਸੀਂ ਫੀਲ ਕਰਦੇ ਹੋ ਕੋਈ ਆਦਮੀ ਅਗਰ ਬਾਹਰ ਆ ਉਹ 2-4-5 ਦਿਨ ਬਾਹਰ ਵੀ ਹੈ ਤਾਂ ਉਹਦੇ ਲਈ ਓਨਾ ਟਫ ਨਹੀਂ ਜਿੰਨਾ ਕਿ ਲੇਡੀ ਲਈ ਬਾਹਰ ਰਹਿਣਾ ਜੀ ਬਿਲਕੁਲ ਹੁਣ ਫੋਨ ਤਾਂ ਰੋਜ਼ ਆਉਂਦੇ ਆ ਆਪਾਂ ਓਨੇ ਲੋਕਾਂ ਨੂੰ ਲੈ ਆਏ ਪਰ ਆਪਣੇ ਕੋਲ ਅਰੇਂਜਮੈਂਟ ਨਹੀਂ ਹੈ ਜਾਂ ਆਪਾਂ ਲਿਆ ਕੇ ਇਹਨਾਂ ਦੀ ਜ਼ਿੰਦਗੀ 'ਚ ਸੁਧਾਰ ਨਹੀਂ ਲਿਆ ਸਕੇ ਹੈ ਨਾ ਕਿਉਂਕਿ ਜਗ੍ਹਾ ਦੀ ਕਮੀ ਹੋਵੇ ਅਤੇ ਫਿਰ ਲਿਆਉਣ ਦਾ ਕੋਈ ਫਾਇਦਾ ਨਹੀਂ ਪਰ ਇਹ ਵੀ ਨਹੀਂ ਹੋ ਸਕਦਾ ਵੀ ਆਪਾਂ ਨੂੰ ਕੋਈ ਫੋਨ ਆਉਂਦਾ ਕੋਈ ਪ੍ਰੋਬਲਮ ਚਾਹ ਤਾਂ ਆਪਾਂ ਜਗ੍ਹਾ ਦੀ ਘਾਟ ਕਰਕੇ ਉਹਨੂੰ ਨਾ ਲੈ ਕੇ ਆਈਏ ਬਿਲਕੁਲ ਹੈ ਨਾ ਤਾਂ ਉਹ ਸਾਰੀਆਂ ਚੀਜ਼ਾਂ ਦੇ ਕਿਉਂਕਿ ਜਦੋਂ ਮੈਂ ਸਟਾਰਟ ਕੀਤਾ ਸੀ ਉਦੋਂ ਮੈਨੂੰ ਨਹੀਂ ਸੀ ਲੱਗਦਾ ਵੀ ਇਹਦੀ ਇੰਨੀ ਜ਼ਰੂਰਤ ਹੈਗੀ ਹੈ ਜੀ ਬਿਲਕੁਲ ਹੈ ਨਾ ਉਦੋਂ ਮੈਨੂੰ ਲੱਗਦਾ ਸੀ ਵੀ ਕੋਈ ਕੋਈ ਪਰਸਨ ਹੁੰਦੇ ਆ ਜਾਂ ਕੋਈ ਗੱਲਬਾਤ ਜੀ ਬਿਲਕੁਲ ਪਰ ਹੁਣ ਇਹ ਸਾਰੇ ਹੀ ਉਦਾਂ ਦੇ ਵੀ ਜਿਹਨਾਂ ਦਾ ਹੈ ਹੀ ਕੋਈ ਨਹੀਂ ਤੇ ਫਿਰ ਨਹੀਂ
ਹੁਣ ਸਾਡੇ ਕੋਲ ਵੀ ਭੈਣੇ 60 ਤੋਂ 70 ਮੈਂਬਰ ਵਿੱਚ ਸੇਵਾਦਾਰ ਲਾ ਕੇ ਹੋ ਗਏ ਜੀ ਹੁਣ ਜਿਹੜੀ ਬਿਲਡਿੰਗ ਆ ਜੀ 2 ਮਹੀਨਿਆਂ 'ਚ ਮਹਾਰਾਜ ਕਿਰਪਾ ਕਰੇ ਜੀ ਬਣ ਜੇ ਤੇ ਉਹਦੇ ਵਿੱਚ ਫਿਰ 100 ਮੈਂਬਰ ਹੋਰ ਰਹਿ ਸਕੂਗਾ ਜੀ ਬਿਲਕੁਲ ਔਰ ਜਦੋਂ ਅਸੀਂ ਦੇਖੋ ਗੱਲ ਹੁੰਦੇ ਵੀ ਜਦੋਂ ਅਸੀਂ ਕਿਸੇ ਚੀਜ਼ ਵਿਚਰਦੇ ਹਾਂ ਉਦੋਂ ਸਾਨੂੰ ਪਤਾ ਲੱਗਦਾ ਵੀ ਸਮੱਸਿਆ ਕਿੰਨੀ ਗਹਿਰੀ ਹੈ ਜੀ ਬਿਲਕੁਲ ਅਦਰਵਾਈਜ਼ ਮੈਨੂੰ ਲੱਗਦਾ ਹੁੰਦਾ ਵੀ ਸੱਭਿਅਕ ਸਮਾਜ ਦੇ ਵਿੱਚ ਤਾਂ ਆਸ਼ਰਮਾਂ ਲਈ ਜਗ੍ਹਾ ਹੀ ਨਹੀਂ ਹੋਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਪਰ ਲੋਕ ਆ ਜਿਹੜੇ ਉਹ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦੇ ਆ ਭੱਜਦੇ ਆ ਹਨਾ ਮਤਲਬ ਬੜੇ ਸਾਰੇ ਇਦਾਂ ਦੀਆਂ ਕੁੜੀਆਂ ਵੀ ਆ ਵਿੱਚ ਜਿਨ੍ਹਾਂ ਦੇ ਭਰਾ ਹੈਗੇ ਆ ਜਾਂ ਮਤਲਬ ਪਰਿਵਾਰਕ ਮੈਂਬਰ ਕੁਛ ਜੀ ਬਿਲਕੁਲ ਤੇ ਉਹ ਮਤਲਬ ਉਹਨਾਂ ਦਾ ਇਹ ਹੁੰਦਾ ਜੀ ਸਾਡੇ ਤੋਂ ਸੰਭਾਲਿਆ ਨਹੀਂ ਜਾਂਦਾ ਅਸੀਂ ਕਰਨਾ ਚਾਹੁੰਦੇ ਹਾਂ ਸੇਵਾ ਸਾਡੇ ਤੋਂ ਕਰਾ ਨਹੀਂ ਰਹੇ ਬਿਲਕੁਲ ਠੀਕ ਹੈ ਜੀ ਠੀਕ ਹੈ ਨਾ ਤਾਂ ਉਸ ਵਜ੍ਹਾ ਕਰਕੇ ਫਿਰ ਜੀ ਬਿਲਕੁਲ ਨਾਲ ਤੁਹਾਨੂੰ ਪਤਾ ਵੀ ਜਮਾਨਾ ਵੀ ਅੱਜ ਕੱਲ ਬਾਹਰ ਜੀ ਬਿਲਕੁਲ ਕੋਈ ਵੀ ਮਾਂ ਭੈਣ ਜਿਹੜੀ ਬਾਹਰ ਹੈਗੀ ਉਹ ਉਮਰ ਵੀ ਨਹੀਂ ਦੇਖਦਾ ਬਿਲਕੁਲ ਨਾ ਉਹਦੀ ਕੋਈ ਸਰੀਰਕ ਹਾਲਤ ਦੇਖਦਾ ਵੀ ਇਹ ਮੈਂਟਲੀ ਪਰੇਸ਼ਾਨ ਆ ਬਿਲਕੁਲ ਠੀਕ ਹੈ ਨਾ ਜਿਹੜੇ ਸ਼ੈਤਾਨ ਟਾਈਪ ਦੇ ਲੋਕ ਹੁੰਦੇ ਤੁਹਾਨੂੰ ਪਤਾ ਹੀ ਹੈ ਕਿਦਾਂ ਦਾ ਬਿਲਕੁਲ ਜੀ ਭੈਣਾ ਬਿਲਕੁਲ ਜੀ ਔਰ ਠੀਕ ਆ ਸੰਗਤ ਜੀ ਫਿਰ ਅਸੀਂ ਜਲੰਧਰ ਤੋਂ ਆਏ ਆ ਜੀ ਹੁਣ ਜਲੰਧਰ ਤੋਂ ਆਉਂਦੇ ਹੁੰਦੇ ਸਾਨੂੰ ਇਹ ਸੀ ਵੀ ਅਸੀਂ ਇਸ ਧਰਤੀ ਨੂੰ ਔਰ ਇਸ ਘਰ ਨੂੰ ਜ਼ਰੂਰ ਦੇਖੀਏ ਜਿੱਥੇ ਸਾਡੀਆਂ ਇਦਾਂ ਦੀਆਂ ਮਾਵਾਂ ਰਹਿੰਦੀਆਂ ਨੇ ਜੀ ਬਹੁਤ ਧੰਨਵਾਦ ਭੈਣੇ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ ਸੱਚੇ ਪਾਤਸ਼ਾਹ ਵਾਹਿਗੁਰੂ ਲੰਬੀ ਉਮਰਾਂ ਦੇਵੇ ਜੀ ਤੁਹਾਡੇ ਵਰਗੇ ਇਨਸਾਨ ਬਹੁਤ ਸ਼ੁਕਰਾਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਕੁਦਰਤ ਦੇ ਨੇੜੇ ਰਵਾਂਗੇ ਤਾਂ ਸੌਖੇ ਰਵਾਂਗੇ ਬਿਲਕੁਲ ਜੀ ਬਿਲਕੁਲ ਜਿੰਨੇ ਜ਼ਿਆਦਾ ਹਾਈ ਫਾਈ ਲਾਈਫ ਬਿਲਕੁਲ ਜੀ ਬਿਲਕੁਲ ਜੀ ਉਹਦੇ ਤੁਹਾਨੂੰ ਪਤਾ ਹੀ ਹੈ ਫਿਰ ਬਿਲਕੁਲ ਜੀ ਬਿਲਕੁਲ ਉਹਨੇ ਬੰਦਾ ਔਖਾ ਹੁੰਦਾ ਦੇਖੇ ਹੀ ਆ ਕਰੋਨਾ 'ਚ ਹਾਂਜੀ ਬਿਲਕੁਲ ਜੀ ਬਿਲਕੁਲ ਆਹ ਸਰਬਣ ਪੁੱਤ ਦੀ ਲਾਈ ਬਹਿਣੀ ਦੇ ਕੇ ਗਿਆ ਜੀ ਅੱਛਾ ਜੀ ਤੁਸੀਂ ਦੇਖੋ ਤੁਸੀਂ ਇਹ ਦੇਖੋ ਵੀ ਸਰਬਣ ਪੁੱਤ ਨੇ ਦੇਖ ਲਓ ਕਿੱਥੇ ਕਿੱਥੇ ਘੁਮਾਤੇ ਦੇ ਮਾਂ ਪਿਓ ਅਮਰ ਹੋ ਗਿਆ ਹਾਂਜੀ ਇੱਧਰ ਸਾਹਮਣੇ ਤੋਂ ਬਣਾ ਲਓ ਜੀ ਤੁਸੀਂ ਇਹ ਦੇਖੋ ਵੀ ਇਸ ਬੰਦੇ ਦੀ ਜਿਹੜਾ ਕਹਿ ਦਈਏ ਉਸ ਵਕਤ ਕੀ ਚੱਲਦਾ ਹੋਊ ਦਿਮਾਗ 'ਚ ਇਸ ਇਨਸਾਨ ਦੇ ਵੀ ਇਹਨੇ ਆਪਣੇ ਮਾਂ ਬਾਪਾਂ ਨੂੰ ਮੋਢੇ 'ਤੇ ਚੱਕ ਕੇ ਦੁਨੀਆ ਘੁਮਾਤੀ ਤੁਸੀਂ ਸੱਚ ਜਾਣਿਓ ਅੱਜ ਬੰਦਾ ਆਪਦੀ ਟੋਇਲਟ ਕਰਕੇ 2 ਵਾਰੀ ਹੱਥ 3 ਵਾਰੀ ਹੱਥ ਧੋਂਦਾ ਮਾਂ ਬਾਪਾਂ ਦੀ ਚੱਕਣੀ ਤਾਂ ਬੜੀ ਮੁਸ਼ਕਲ ਆ ਐਸਾ ਸਮਾਂ ਚੱਲ ਰਿਹਾ ਵੀ ਕਿਵੇਂ ਟੋਇਲਟ ਬਾਥਰੂਮ ਸਾਫ਼ ਕਰੂਗਾ ਪਰ ਇਸ ਇਨਸਾਨ ਦੇ ਯਾਰ ਜਿਗਰੇ ਯਾਰ ਕੀ ਹੋਊਗਾ ਜਿਹੜਾ ਜਿਹਨੇ ਮਾਂ ਬਾਪਾਂ ਨੂੰ ਦੁਨੀਆ ਘੁਮਾਤੀ ਦਰਅਸਲ ਅੱਜ ਸਰਬਣ ਪੁੱਤਰਾਂ ਦੀ ਉਹ ਘਾਟ ਆ ਜੀ ਬਿਲਕੁਲ ਜੀ ਬਿਲਕੁਲ ਆਣਾ ਜੀ ਸਾਡੇ ਪਹਿਲਾਂ ਲੱਗੀ ਹੁੰਦੀ ਸੀ ਖਾਲ ਦੇ ਵਿੱਚ ਅੱਛਾ ਜਦੋਂ ਆਪਾਂ ਪਾਣੀ 'ਚ ਡਬਾਉਂਦੇ ਹਾਂ ਚਮਕਦੀ ਹੈ ਜੀ ਅੱਛਾ ਤੁਸੀਂ ਪਾਣੀ ਦਾ ਉਹ ਭਰੋ ਜੀ ਮੈਂ ਵੀ ਅੱਜ ਦੇਖਿਆ ਇਹ ਉਹ ਤਾਂ ਨਹੀਂ ਇਹ ਕੀ ਹੈ ਇਹ ਨਾ ਜੀ ਸਾਡੇ ਖਾਲ 'ਚ ਪਿੰਡਾਂ 'ਚ ਲੱਗਦੀ ਹੁੰਦੀ ਸੀ ਹੁਣ ਤਾਂ ਮੈਂ ਕਦੇ ਦੇਖੀ ਨਹੀਂ ਤੁਸੀਂ ਇਹਨੂੰ ਪਾਣੀ ਦੇ ਵਿੱਚ ਨਾ ਜੀ ਇਹਨੂੰ ਉਹ ਤੋੜ ਕੇ ਜੀ ਇੰਨੇ ਨੂੰ ਡਬੋ ਦਿਓ ਇਹ ਚਮਕਦਾ ਜੀ ਉਹੀ ਹੈ ਪੱਕਾ 100% ਦੇਖਿਓ ਦੇਖਿਓ ਲਿਆਇਓ ਹੁਣ ਵੱਡੇ ਭਾਂਡੇ 'ਚ ਬਿਲਕੁਲ ਜਿੰਨੀ ਮਰਜ਼ੀ ਪਾਣੀ ਪਈ ਇਹਦੇ ਮੀਂਹ ਪੈ ਜੇ ਖੜਦਾ ਨਹੀਂ ਦਿੱਤੇ ਬਿਲਕੁਲ ਜੀ ਮੈਂ ਵੀ ਬੜੇ ਟਾਈਮ ਬਾਅਦ ਦੇਖੀ।